हाँ जी भाई, सत श्री अकाल। की हाल चाल आप मुंडो? सत श्री अकाल, नमस्कार ते अस्सलाम वालेकुम भाई। वेलकम बैक गाइस, अपना ट्रैवल जट मुंडो। अज ठीक नहीं यार, अज ठीक नहीं भाई, क्योंकि तुहानू भी पता एक हफ्ता हो गया ते अपनी एसयूवी गड्डी, अपनी नहीं सरपंच दी गड्डी, जिहड़ी कि इत्थे पानी पै गया सी, खराब हो गई सी भाई। किहनू किहनू पता, पता ही है ना तुहानू। जे नहीं पता तां एपीसोड पिछला चैक करके आओ भाई। आपां इत्थे करदे सी ऑफ रोडिंग, तो पानी ये इंजन च पै गया। तो भाई एजेंसी वाला बंदा आया, ये भाई सिर मारी जाता, कहता नहीं असी नहीं ले जा सकते, जे असी लेके गए भाई तुहानू सानू $10,000 देना पैना है, फिर ही असी अपना टोल ट्रक मंगा के ना, टोल ट्रक, तो फिर असी तुहाडी गड्डी लै जाएंगे भाई। मैनू डर आ कि भाई अपना सरपंच मतलब मैनू कुछ कहे ना, हजे सरपंच नू पता नहीं लग्या भाई। सो मैं ये प्लैनिंग बनाई सी, मैं फ्रेंकली जट नू भी कहा सी, पर मन्निया नहीं भाई। वो अपनी स्कारपियो लैके भज गया, क्योंकि वो स्कारपियो चलती सी भाई। हुण मैनू ना, मैं अपने भइए तो अपना मोटरसाइकिल मंगा लिया भाई, हीरो हांडा जिदा तुसीं देख सकदे आ, स्पलेंडर अपना। तो मैनू जल्दी जल्दी जाना पैना खेत, अपना ट्रैक्टर खड़ा, ट्रैक्टर ते ट्राली, उत्थों ट्रैक्टर ट्राली चक के भाई, उह थोड़ी हौली ड्राइवर आ, हौली हौली मेरा भरा, अगे आपां नुकसान कीता पिया, उत्थों हौली हौली भाई आपां ट्रैक्टर ट्राली अपना चक के ना जल्दी जल्दी बिना कोई टाइम खराब किए इत्थे आ जाएंगे, क्योंकि काम बहुत आज। मैं किधर जाना पिया, तो मैनू दूजे मकैनिक का भी फोन आई जाता अपने का, वो कहता पिया तेरा भाई स्वराज 855 वो भी रेडी होया पिया, अपना मद्दी मकैनिक भाई। तो हुण मैनू समझ नहीं लगती पई, क्योंकि उदू पहला कि अपना सरपंच फोन करे मुंडियो, आपां गड्डी रिपेयर करा के उन्हूं देनी पैनी है, कलर वह सारा खराब होया पिया। आपां इदां करांगे, मैं ना खेत तो ट्रैक्टर ट्रालियां वो थोड़ी आ कौन पै गया पिछे, अरे मा, अरे हौली हौली, अरे वीरे हौली, ड्राइवर जट दे दुश्मन बहुत आ भाई। तो मैं तुहानू की कहिंदा सी, आउंदे तां नहीं पिछे, अरे भाई भाई नहीं नहीं, मैं तुहानू ये कहिंदा सी आपां चकदे आ अपना ट्रैक्टर ते ट्राली, ट्राली च गड्डी लद्दने आ भाई, जे लद्दी गई तां, क्योंकि मैनू लगदा ट्राली छोटी है वैसे, पर कोई ना आपां भाई कर लाँगे, जो भी जगाड़मेंट होया ना वो कर लाँगे आपां। मतलब भाई ट्राली च लद के आप अपनी आ गड्डी, अपनी नहीं सरपंच की गड्डी, मैं अपनी कहता रहता, आप छड आवे भाई मकैनिक दे, जिथों आप भाई अपना स्वराज जरा दूजा 6x6 मोडिफाई करना दिता ना, उत्थे छड के ना, तो फिर आप उतों अपना ट्रैक्टर चक लाँगे, तो रेंदी खूंदी ट्राली च ट्रैक्टर लद लाँगे, फिर जो उन्हें बई ने गड्डी सही करती। पर उन्होंने मैं एक गल कहूँगा भाई, एक्सयूवी गड्डी इदा लगनी चाहिए आ कि सरपंच नूं पता ना लगे कि भाई इहदा मतलब जगाड़मेंट खराब होया कुछ ना। मैं सोचा सी आपां कोई जाली जां रंग रूंग करा देंगे भाई एक्सयूवी नूं, ते इह मेरी प्लैनिंग चलदी पई है भाई। ते बाकी भाई मैं ये सोचदा पिया, मैनूं डर इस गल दा कि सरपंच दा मतलब आपां नूं फोन ना आ जाए, हजे तां बेचारा छुट्टियां ते गया, छुट्टियां ते आउण वाला ही आ 2-3 दिनां तक, उदों पहलां आपां उहदी गड्डी ठीक करके उहनूं देणी आ भाई एक्सयूवी, क्योंकि वह बई ने लाया से 35 लाख रुपया मुंडे गड्डी ते। सो तां करके मैनू ना अज ये काम करने पै रहे हैं। हुण मैं जाना पिया अपने खेत, तुहानू भी पता चोबरो, तो उतों चकदे हाँ अपना 69 तो वो ट्राली जो पई हुई सही है, नहीं तो फिर टो ट्रक देखा, पर होनी चाहिए है बई। मैं भइए नूं फोन ला के ना पहला ही सारा कुछ आपां कन्फर्म कर लिया, क्योंकि फिर ही आउण दा फायदा, वो यार मामा हीर दा की करी जांदा इत्थे। पर हुण मैनू समझ नहीं लगती पई अपना खेत कित्थे आ, इधर तो अपना पेंड आ भाई। अरे भाई ड्राइवर जट, तू हीरो अपना स्पलेंडर के चक्कर च तू अपना भी भुल गया, अरे भाई नहीं रीसा लो भी मुड़े कच्चे रास्ते राही सानू जाना पैना, क्योंकि खेत इधर नहीं सीगे। ते बाकी चुपरो, जिन्हें भी जाने देखी जाते अपने ड्राइवर जट के फैन, GTA के फैन, एक बार लाइक शेयर ते सबसक्राइब जरूर करो, तो मैनू टैग जरूर करो भाई अपने इंस्टाग्राम से, तो उत्थे फिर तुहाडी स्टोरी शेयर कर देंगे। तो मैं तो ड्राइवर जट भाई आ देखो असी किधर फिरते पे हाँ यार, वो बोले ये भारत तो मैं पहली बार आया, अरे भाई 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 नाइस भाई, खेत कितने आ हो रहा भाई क्यों, चलो मुझे ज़्यादा टाइम नहीं खराब कर दे, खेत पहुँचता तो उतों ट्रैक्टर ट्राली चक के ना अपनी, तो फिर आप जाने गड्डी चक्कर, लैस गो। चलो भी मुझे करते कराते आप खेत वाली मतलब सड़क से तो पहुँच चुके हैं, वैसे अपना जरा नाटकर से भाई अपने खेत नहीं खड़ा सी, आ सरपंच के खेत ही आ देखो तुम, आ सरपंच के ट्रैक्टर आ गड्डी वह जोंगा भी खड़ा, तो आपको अपना ट्रैक्टर इतने लभना पैना, क्योंकि
ਭਈਏ ਨੇ ਕਿਹਾ ਸੀ ਕਿ ਬਾਈ ਇੱਧਰ ਹੀ ਆ ਆਪਾਂ ਖੇਤ ਵਾਲੀ ਫਿਰਦੇ ਆ, ਉਹ ਬੱਲੇ ਬੱਲੇ ਟਰਾਲੀ ਵੀ ਨਾਲ ਪਾਈ ਆ ਬਾਈ। ਨਹੀਂ ਰੀਸਾ ਮੁੰਡਿਓ ਬਣ ਗਈ ਗੱਲ, ਆ ਖੜਾ ਆਪਣਾ ਝੋਟਾ 61 ਮੁੰਡਿਓ ਚੈੱਕ ਕਰੋ ਬਾਈ, ਟਰਾਲੀ ਗੂਚੀ ਵਾਲੀ ਟਰਾਲੀ ਆ। ਹਰੇ ਬਾਈ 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 ਨਹੀਂ ਰੀਸਾ ਕਿੱਦਾਂ ਲੱਗਦਾ ਚੋਪਰੋ? ਇਹ ਤਾਂ ਮਾਸ਼ਾਅੱਲਾ ਹਨਾ, ਅੱਗ ਆ ਨਾ ਪੂਰੀ। ਤੇ ਇਹ ਟਰਾਲੀ 'ਚ ਬਾਈ ਤੁਸੀਂ ਮੈਨੂੰ ਮਾੜਾ ਹੁਣ ਹਿਸਾਬ ਜਿਹਾ ਲਾ ਕੇ ਦੱਸੋ, ਆਪਣੀ ਉਹ ਆਜੂਗੀ ਯਾਰ ਗੱਡੀ ਇਹਦੇ ਵਿੱਚ ਆਜੂਗੀ? ਲੱਦ ਲੈਂਦੇ ਹਨਾ, ਆਈ ਜਾਣੀ ਆ, ਕੋਈ ਚੱਕਰ ਨਹੀਂ। ਚੱਲ ਬਈ ਡਰਾਈਵਰਾ ਚੜ ਜਾ। ਤੇ ਇਦੂ ਪਹਿਲਾਂ ਕਿ ਸਰਪੰਚ ਆਪਣਾ ਪਹੁੰਚਿਆ ਬਾਈ ਛੁੱਟੀਆਂ ਤੇ ਹਜੇ ਤਾਂ, ਤੇ ਓਏ ਹੋਏ ਇਹ ਟਰੈਕਟਰ ਬਾਈ ਵੀ ਮੈਂ ਕਿਹਾ ਮਾਸ਼ਾਅੱਲਾ ਮੁੰਡਿਓ, ਤੇ ਜਲਦੀ ਜਲਦੀ ਇੱਥੋਂ ਕੱਢਦੇ ਹਾਂ ਆਪਾਂ ਆਪਣੇ ਖੇਤ 'ਚੋਂ ਇਹਨੂੰ, ਤੇ ਮੈਂ ਜਾਣਾ ਉੱਥੇ ਗੱਡੀ ਚੱਕਣ ਬਾਈ। ਪਰ ਮੁੰਡਿਓ ਕਿੱਦਾਂ ਲੱਗਦਾ ਟਰੈਕਟਰ ਟਰਾਲੀ, ਸੈੱਟ ਆ ਨਾ ਕੰਮ? ਜੇ ਵਧੀਆ ਲੱਗਿਆ ਮੇਰੇ ਭਰਾ ਲਾਈਕ ਜ਼ਰੂਰ ਕਰਿਓ, ਅਤੇ ਬਾਕੀ ਡਰਾਈਵਰ ਜੱਟ ਤਾਂ ਆਪਣਾ ਗਾਡਰ ਹੀ ਆ ਬਾਈ। ਅਤੇ ਇਹ ਟਰੈਕਟਰ ਬਾਈ ਸਪੈਸ਼ਲ ਆਪਣਾ ਗਰੇਵਾਲ ਬਾਈ ਨੇ ਪੂਰਾ ਸੋਹਣਾ ਮੋਡੀਫਾਈ ਕੀਤਾ ਚੋਪਰੋ। ਜੇ ਨਹੀਂ ਪਤਾ ਤੁਹਾਨੂੰ ਇਹਦੀ ਡਿਟੇਲਿੰਗ ਆਪਾਂ ਦਿਖਾਉਂਦੇ ਹਾਂ ਬਾਅਦ 'ਚੋਂ, ਪਰ ਹਜੇ ਪਹਿਲਾਂ ਆਪਾਂ ਆਪਣਾ ਕੰਮ ਕਰ ਲਈਏ ਬਾਈ, ਕਿਉਂਕਿ ਮੈਨੂੰ ਇਹ ਡਰ ਆ ਸਰਪੰਚ ਨਾ ਮੁੜੇ ਆਵੇ ਬਾਈ, ਕਿਉਂਕਿ ਸਰਪੰਚ ਨੇ ਫਿਰ ਆਪਣੇ ਤੋਂ ਪੈਸੇ ਬਹੁਤ ਲੈ ਲੈਣੇ ਆ, ਅਤੇ ਆਪਣੇ ਕੋਲ ਪੈਸੇ ਵੀ ਹੈ ਨਹੀਂ। ਡਰਾਈਵਰ ਜੱਟ ਬਾਈ ਕੰਗਾਲ ਹੁੰਦਾ ਜਾਂਦਾ ਹੁਣ ਮੁੰਡਿਓ ਕੰਗਾਲ। ਉਹ ਮੈਂ ਸੋਚਦਾ ਪਿਆ ਵਾਧੂ ਕਾਟੂ ਗੱਡੀਆਂ ਜਿਹੜੀਆਂ ਆਪਾਂ ਨਹੀਂ ਚਲਾਉਂਦੇ ਉਹ ਵੇਚੀਆਂ ਜਾਣ, ਅਤੇ ਇੱਕ ਬਾਈ ਮਤਲਬ ਆਰਾਮ ਨਾਲ ਛੋਟੇ ਦੋ ਕੁ ਟਰੈਕਟਰ ਰੱਖ ਕੇ ਨਾ ਵਧੀਆ ਖੇਤੀਬਾੜੀ ਕੀਤੀ ਜਾਵੇ। ਸੋ ਫਿਰ ਹੀ ਗੱਲ ਬਣਨੀ ਆ, ਕਿਉਂਕਿ ਕਿਤੇ ਬੁਲਟ, ਸਪਲੈਂਡਰ, ਬਲੈਰੋ, ਸਕੋਰਪੀਓ, 5-6 ਤਾਂ ਮਾਮੇ ਹੀਰ ਦੇ ਕੋਲ ਗੱਡੀਆਂ ਹੀ ਆ ਬਾਈ, ਅਤੇ ਕਮਾਈ ਦੇ ਕੋਈ ਸਾਧਨ ਨਹੀਂ ਬਾਈ। ਬਾਕੀ ਤੁਸੀਂ ਆਹ ਚੈੱਕ ਕਰੋ ਹੁਣ, ਆਹ 61 ਇਹ ਵੀ ਬਹੁਤ ਤੇਲ ਖਾਂਦਾ, ਪਰ ਇਹ 61 ਦਾ ਬਾਈ ਆਪਾਂ ਰੱਖਾਂਗੇ ਚੋਪਰੋ। ਇਹ 61 ਜਦੋਂ ਆਪਣੀ ਜਾਨ ਵੱਸਦੀ ਆ, ਜਿੱਦਾਂ ਤੁਸੀਂ ਦੇਖੀ ਚੱਲੋ ਸੈੱਟ ਆ ਨਾ ਕੰਮ। ਅਤੇ ਤੁਸੀਂ ਦੱਸਿਓ ਬਾਈ ਕੀ ਕੀਤਾ ਜਾਵੇ, ਡਰਾਈਵਰ ਜੱਟ ਨੂੰ ਪੈਸੇ ਦੀ ਤੰਗੀ ਆ ਗਈ, ਬੈਂਕ 'ਚ ਛਾਪਾ ਮਾਰ ਗਏ, ਦੱਸੋ ਪਲੈਨਿੰਗ ਕਰਦੇ ਹਾਂ ਇੱਦਾਂ? ਪਰ ਮੈਂ ਡਰਾਈਵਰ ਜੱਟ ਨਾਲ ਨਹੀਂ ਕਰਨੀ, ਕਿਉਂਕਿ ਡਰਾਈਵਰ ਜੱਟ ਆਪਣਾ ਪਾ ਕੇ ਬੰਨਦਾ, ਜਾਂ ਮਾਈਕਲ ਜੱਟ ਨੂੰ ਵੀ ਕਹਿ ਸਕਦੇ ਹਾਂ ਆਪਾਂ, ਮਾਈਕਲ ਜੱਟ ਨੂੰ ਪਟਾ ਕੇ ਨਾ ਬਾਈ, ਮਾਈਕਲ ਜੱਟ ਨੂੰ ਕਹਿ ਦਾਂਗੇ ਸਾਨੂੰ ਪੈਸੇ ਦੀ ਲੋੜ ਆ, ਕਿਉਂਕਿ ਉਹ ਫੈਮਿਲੀ ਵਾਲਾ ਬੰਦਾ ਬਾਈ ਦੇਖਦਾ ਹੀ ਨਹੀਂ। ਉਹ ਮੇਰੀ ਚੱਲਦੀ ਪਈ ਹੈ ਕਿ ਮਾਈਕਲ ਜੱਟ ਨੂੰ ਪਟਾ ਕੇ ਨਾ ਮਾਈਕਲ ਜੱਟ ਤੋਂ ਮਤਲਬ 2 ਨੰਬਰੀ ਕੰਮ ਕੀਤਾ ਜਾਵੇ, ਅਤੇ ਉਹ ਪੈਸੇ ਫਿਰ ਆਪਣੇ ਡਰਾਈਵਰ ਜੱਟ ਨੂੰ ਮਿਲ ਜਾਣ, ਕਿ ਨਹੀਂ ਕੀ ਕਹੋਗੇ? ਕਰਨੇ ਆ ਕਰਦੇ ਹਾਂ ਪਲੈਨਿੰਗ ਬਾਈ, ਪਰ ਫਿਲਹਾਲ ਨਾ ਬਾਈ ਆਪਾਂ ਅੱਜ ਦਾ ਕੰਮ ਕਰ ਲਈਏ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਚੋਪਰੋ ਕੀ ਚਾਹੁੰਦੇ ਆ ਕੀ ਨਹੀਂ, ਅਤੇ ਆਪਣਾ ਟਰੈਕਟਰ ਅਤੇ ਸਪੀਕਰ ਸਪੂਕਰ ਪੂਰੇ ਵਧੀਆ, ਕਿੱਕਰ ਦੀ ਬੇਸ, ਡਰਾਈਵਰ ਜੱਟ ਦੇ ਟੈਟੂ ਨਾਲ ਭਰੀਆਂ ਬਾਹਾਂ, ਉਹ ਜੇਲ੍ਹ ਵੀ ਬਾਈ ਇੱਥੇ ਹੀ ਆਏ। ਦੇਖੋ ਮੈਂ ਮਾੜਾ ਸੋਚਿਆ ਹੀ ਸੀ ਅਤੇ ਆਪਣੇ ਸੱਜੇ ਪਾਸੇ ਜੇਲ੍ਹ ਆ ਗਈ, ਟਰਾਲੀ ਪਿੱਛੇ ਹੀ ਆ ਨਾ, ਹੋਰ ਨਾ ਮੈਂ ਇਕੱਲਾ ਹੀ ਟਰੈਕਟਰ ਭਜਾਈ ਜਾਵਾਂ। ਬੱਲੇ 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 ਸਹੀ ਆ, ਅਤੇ ਲਓ ਵੀ ਚੋਪਰੋ ਤੁਹਾਨੂੰ ਸਿੱਧਾ ਉੱਥੇ ਜਾ ਕੇ ਮਿਲਦੇ ਆ, ਨਹੀਂ ਤਾਂ ਇੱਦਾਂ ਫਿਰ ਕੰਮ ਜ਼ਿਆਦਾ ਲੰਬਾ ਹੋ ਜਾਣਾ, ਕਿ ਨਹੀਂ? ਅਤੇ ਬਾਕੀ ਜੇ ਇੱਦਾਂ ਦੇਖਣਾ ਫਿਰ ਇੱਦਾਂ ਦੇਖੀ ਚੱਲੋ, ਇੱਦਾਂ ਚਲਾਉਣ ਦਾ ਵੀ ਸਵਾਦ ਹੀ ਆ ਵੈਸੇ ਬਾਈ ਸਟੇਅਰਿੰਗ ਨਾਲ। ਪਰ ਮੈਨੂੰ ਇਹ ਡਰ ਆ ਪਿੱਛੇ ਗੱਡੀਆਂ ਗੁੱਡੀਆਂ ਸਾਡੀ ਟਰਾਲੀ 'ਚ ਨਾ ਠੋਕ ਦੇਣ। ਟਰੈਕਟਰ ਦੀ ਸਪੀਡ ਕਿੰਨੀ ਆ ਬਾਈ? ਇਹਦੇ ਮੀਟਰ ਮੂਟਰ ਨਹੀਂ ਲੱਗੇ ਯਾਰ ਵਿਚਾਰਾ, ਇਹਦੇ ਸਟੇਅਰਿੰਗ ਯਾਰ ਕਰਨਾ ਪੈਣਾ ਹੈ ਨਾ ਬਾਈ। ਵੈਸੇ ਭੱਜਦਾ ਤਾਂ ਬਹੁਤ ਆ, ਦੇਖੋ 100 ਦੀ ਸਪੀਡ 'ਤੇ ਬੁੱਕਦਾ ਪਿਆ ਬਾਈ, ਗੱਡੀਆਂ ਪਿੱਛੇ ਹੀ ਛੱਡਤੀਆਂ, ਸਿਰਾ ਗੱਲਬਾਤ ਆ ਕਿ ਨਹੀਂ? ਇਹ ਵੀ ਬਾਈ ਟਰੈਕਟਰ 'ਚ ਬਹੁਤ ਪਾਵਰ ਆ ਮੁੰਡਿਓ, ਬਹੁਤ ਪਾਵਰ। ਅਤੇ ਇਦੂ ਪਹਿਲਾਂ ਕਿ ਹੁਣ ਸੂਰਜ ਸਾਰਜ ਛਿਪੇ ਇੱਥੇ ਬਾਈ, ਆਪਾਂ ਪਹੁੰਚਣ ਵਾਲੇ ਹੀ ਹਾਂ ਆਪਣੀ ਲੋਕੇਸ਼ਨ 'ਤੇ। ਉਹ ਵੀ ਮੁੰਡਿਓ ਆਪਾਂ ਉਹ ਚੀਜ਼ ਕੋਲ ਪਹੁੰਚਣ ਵਾਲੇ ਹੀ ਹਾਂ, ਉਹ ਨਦੀ ਜੀ ਕੋਲ। ਅਤੇ ਆਹ ਦੇਖੋ ਇੱਧਰ ਆਹ ਪਾਸੇ ਨਾ ਬਾਈ, ਆਹ ਦੇਖੋ ਇੱਥੇ ਬੜੀਆਂ ਤਗੜੀਆਂ ਤਗੜੀਆਂ ਗੱਡੀਆਂ ਖੜੀਆਂ ਆਹ ਏਰੀਏ 'ਚ, ਕਿਉਂਕਿ ਇੱਥੇ ਨਾ ਘੋੜਿਆਂ ਦੀਆਂ ਰੇਸਾਂ ਰੂਸਾਂ ਚੱਲਦੀਆਂ ਹੁੰਦੀਆਂ, ਬੜੇ ਅਮੀਰ ਬੰਦੇ ਆਉਂਦੇ ਆ ਇੱਥੇ। ਸੋ ਇਹ ਵੀ ਤੁਹਾਨੂੰ ਦਿਖਾਵਾਂਗੇ ਕਿਸੇ ਦਿਨ, ਪਰ ਹਜੇ ਨਹੀਂ। ਫਿਲਹਾਲ ਆਪਾਂ ਆਪਣੀ ਗੱਡੀ ਨੂੰ ਬਈ ਟਰਾਲੀ ਵਿੱਚ ਲੱਦੀਏ। ਅਤੇ ਮੈਨੂੰ ਇਹ ਗੱਲ ਦਾ ਡਰ ਹੈਗਾ ਕਿ ਉਹ ਗੱਡੀ ਬਈ ਜ਼ਿਆਦਾ ਲੰਬੀ ਜੀ ਕਰਕੇ ਨਾ ਉਹ ਪਾਸੇ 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 ਲੰਘ ਜਾਓ, ਟਰਾਲੀ 'ਚ ਆਜੂਗੀ, ਪਰ ਮੈਨੂੰ ਲੱਗਦਾ ਆ ਵੀ ਜਾਣੀ ਆ, ਬਾਕੀ ਦੇਖਦੇ ਹਾਂ। ਨਹੀਂ ਤਾਂ ਫਿਰ ਬਾਈ ਸਰਪੰਚ ਨੂੰ ਆਪਾਂ ਪਟਾ ਕੇ ਸਰਪੰਚ ਨੂੰ ਕਹਿ ਦਾਂਗੇ, ਕਿਉਂਕਿ ਸਰਪੰਚ ਕੋਲ ਤਾਂ ਵਾਧੂ ਪੈਸਾ ਨਾ। ਆਹ ਪਹੁੰਚ ਗਏ ਸਰਪੰਚ ਨੂੰ ਇੱਦਾਂ ਕਹਿ ਦਾਂਗੇ ਤੂੰ ਆਹ ਟਰਾਲੀ ਛੋਟੀ ਜਿਹੀ ਵੇਚ ਦੇ, ਇੱਕ ਟਰਾਲਾ ਲੈ ਲਾ। ਸੋ ਦੇਖਦੇ ਹਾਂ ਸਰਪੰਚ ਨੂੰ ਪਟਾਉਂਦੇ ਹਾਂ ਬਾਈ, ਜਦੋਂ ਛੁੱਟੀਆਂ ਤੋਂ ਆ ਗਿਆ ਨਾ ਸਰਪੰਚ, ਉਹਨੂੰ ਕਰਦੇ ਹਾਂ ਗੱਲ ਉਹਦੇ ਨਾਲ, ਉਹਨੂੰ ਮਾੜਾ ਪੰਪ ਜਿਹਾ ਦਿੰਦੇ ਹਾਂ ਕਿ ਬਾਈ ਆਹ ਟਰਾਲੀ ਹੁਣ ਛੋਟੀ ਹੋ ਗਈ, ਤੂੰ ਵੱਡਾ ਟਰਾਲਾ ਲੈ ਰਿਹਾ ਯਾਰ। ਸੋ ਕਰਦੇ ਆਹ ਕੀ ਹੋਣੇ ਛੇੜੀ ਇੱਥੇ ਲੰਬੇ ਪਏ, ਇੱਥੇ ਮਾਮੇ ਉਹ ਬੀਚ ਪਾਰਟੀ ਚੱਲਦੀ ਪਈ ਆ ਬਾਈ, ਆ ਦੇਖਿਓ ਆਹ ਦੇਖ, ਭੱਜੋ ਇੱਥੋਂ ਲਓ ਬਾਈ। ਤੇ
ਲਓ ਵੀ ਮੁੰਡਿਓ ਆਪਾਂ ਆਪਣੀ ਲੋਕੇਸ਼ਨ ਤੇ ਪਹੁੰਚ ਚੁੱਕੇ ਆ ਬਾਈ। ਔਰ ਇਥੋਂ ਟਰੈਕਟਰ ਟਰਾਲੀ ਆਪਾਂ ਆਰਾਮ ਨਾਲ ਉਤਾਰ ਲਈਏ, ਕਿਉਂਕਿ ਟਰਾਲੀ ਸਾਡੀ ਪਲਟ ਵੀ ਸਕਦੀ ਆ। ਸੋ ਨੁਕਸਾਨ ਨਹੀਂ ਕਰਨਾ ਆਪਾਂ ਬਾਈ, ਤੇ ਆਪਾਂ ਬਾਅਦ ਚੋਂ ਆਪਣਾ ਟਰੈਕਟਰ ਵੇਖਣ ਵੀ ਜਾਣਾ। ਬ੍ਰੇਕ ਨਹੀਂ ਲੱਗ ਬਾਈ, ਨਾਟ ਕਹਿ ਰਿਹਾ ਮੁੜਦਾ ਨਹੀਂ ਬਾਈ, ਨਾਟ ਕਹਿ ਰਿਹਾ ਮੁੜਦਾ ਨਹੀਂ ਓਏ। ਮੈਨੂੰ ਇਹ ਡਰ ਆ ਆਪਣਾ ਨਾਟ ਕਹਿ ਰਿਹਾ ਨਾ ਫਸ ਜਾਏ ਇੱਥੇ, ਕੰਮ ਖਰਾਬ ਹੋ ਜੂ। ਟਰਾਲੀ ਭਾਰੀ ਆ ਨਾ ਪਿੱਛੇ ਬਾਈ, ਕਿੱਥੇ ਖੜੇ ਆ ਕਿੱਥੇ ਖੜੇ ਆ, ਜਗਾੜਮੈਂਟ ਆਪਣਾ ਉਹ ਖੜਾ ਬਾਈ, ਨਹੀਂ ਰੀਸਾਂ। ਵੈਸੇ ਪਾਣੀ ਦੇ ਵਿੱਚ ਦੀ ਜਾਣ ਦੀ ਟਰਾਈ ਕਰੀਏ ਬਾਈ, ਕਰੀਏ ਟਰਾਈ। ਉਹ ਕਿੰਨਾ ਸੋਹਣਾ ਲੱਗਦਾ ਟਰੈਕਟਰ ਇੱਦਾਂ ਪਾਣੀ ਵਿੱਚ ਦੀ ਜਾਂਦਾ ਬਾਈ, ਘੈਂਟ ਗੱਲਬਾਤ ਬਾਈ। ਲਓ ਵੀ ਮੁੰਡਿਓ ਆਹ ਏਜੰਸੀ ਵਾਲਿਆਂ ਨੂੰ, ਇਹਨਾਂ ਨੂੰ ਕਹਿੰਦੇ ਆ ਬਾਈ ਤੂੰ ਉਦੋਂ ਦਾ ਫੋਨ ਤੇ ਇੱਥੇ ਹੀ ਲੱਗਾ ਖੜਾ, ਤੂੰ ਪਾਸੇ ਭੱਜ ਆ ਤੇ ਸਾਨੂੰ ਸਾਡਾ ਹੁਣ ਕੰਮ ਕਰਨ ਦੇ। $10,000 ਮੰਗਦੇ ਸੀ ਬਾਈ, ਕਹਿੰਦੇ ਸੀ ਟੋ ਟਰੱਕ ਆਊਗਾ ਤੇਰੀ ਗੱਡੀ ਲੈ ਜੂਗਾ ਤੇ ਰਿਪੇਅਰ ਕਰਕੇ ਤੇਰੇ ਘਰੇ ਛੱਡ ਦਾਂਗੇ। ਮੈਂ ਕਿਹਾ 10,000 ਜੇ ਸਾਡੇ ਕੋਲ ਹੁੰਦਾ ਤਾਂ ਫਿਰ ਘਾਟੇ ਕਾਹਦੇ ਸੀ, ਕਿਉਂ ਵੀ ਮੁੰਡਿਓ। ਲਓ ਵੀ ਟਰੈਕਟਰ ਤੋਂ ਉਤਰਦੇ ਆ, ਟਰਾਲੀ ਪੂਰੀ ਸਹੀ ਆ ਨਾ ਸਾਰਾ ਕੁਛ, ਵੈਰੀ ਗੁੱਡ ਬਾਈ। ਤੇ ਲਓ ਵੀ ਮੁੰਡਿਓ ਆਪਣਾ ਡਰਾਈਵਰ ਜੱਟ ਤੇ ਆ ਗੱਡੀ ਦਾ ਨੁਕਸਾਨ ਭਾਰੀ ਹੋ ਗਿਆ ਬਾਈ, ਤੇ ਗੱਡੀ ਨੂੰ ਆਪਾਂ ਹੁਣ ਛੱਡ ਕੇ ਆਵਾਂਗੇ ਮਕੈਨਿਕ ਦੇ, ਉਹੀ ਮਕੈਨਿਕ ਦੇ ਬਾਈ ਜਿੱਥੇ ਆਪਾਂ ਆਪਣਾ ਸਵਰਾਜ ਉਹ ਦਿੱਤਾ ਗਾ, ਤੇ ਫੌਜੀ ਲਿਖਿਆ ਪਿੱਛੇ। ਚੱਲ ਪਾਸੇ ਹਟ ਬਾਈ ਤੇ ਪਾਈਏ ਰੱਸਾ ਰੁੱਸਾ ਤੇ ਕਰਦੇ ਆ ਕੋਈ ਜਗਾੜਮੈਂਟ ਬਾਈ, ਚੜਾਉਂਦੇ ਆ ਟਰਾਲੀ 'ਚ ਤੇ ਫਿਰ ਤੁਹਾਨੂੰ ਚੜਾ ਕੇ ਹੀ ਮਿਲਦੇ ਹਾਂ। ਰੁਕ ਜਾਓ ਹੁਣ ਬਾਈ, ਚੜਾ ਲਈਏ ਨਾ ਅਸੀਂ, ਲੈਟਸ ਗੋ। ਚੱਲ ਡਰਾਈਵਰਾ ਹੋ ਜਾ ਰੈਡੀ। ਲਓ ਵੀ ਮੁੰਡਿਓ ਫਾਈਨਲੀ ਬਾਈ, ਓ ਬੱਲੇ ਚੋਬਰੋ ਇੱਧਰ ਚੈੱਕ ਕਰੋ ਤੁਸੀਂ, ਟਰਾਲੀ ਵੀ ਬਾਈ ਇੱਧਰ ਚੈੱਕ ਕਰੋ। ਮੈਨੂੰ ਇਹ ਸੀਗਾ ਸੀਸੇ ਨਾ ਇਹਦੇ ਟੁੱਟ ਜਾਣ, ਪਰ ਦੇਖੋ ਪੂਰੀ ਫਿੱਟ ਆ ਗਈ ਗੱਡੀ ਬਾਈ। ਹੁਣ ਅੱਗਿਓਂ ਪਰ ਮਾੜੀ ਕਿ ਮੈਂ ਅੱਗੇ ਨੂੰ ਕਰਤੀ ਸੀ, ਪਰ ਜ਼ਿਆਦਾ ਅੱਗੇ ਕਰਤੀ ਹੈ, ਕੁਛ ਨਹੀਂ ਹੋਇਆ, ਕਿਸੇ ਨੇ ਕੁਛ ਨਹੀਂ ਦੇਖਿਆ ਬਾਈ, ਕੁਛ ਨਹੀਂ ਦੇਖਿਆ ਬਾਈ, ਕੁਛ ਨਹੀਂ ਦੇਖਿਆ। ਤੇ ਇਹਨੂੰ ਆਪਾਂ ਭੇਜਦੇ ਹਾਂ ਰੋਜ਼, ਇਹਨੂੰ ਕਰਦੇ ਹਾਂ ਠੰਡਾ ਇੱਥੇ। ਵੈਰੀ ਗੁੱਡ, 10,000 ਚਾਹੀਦਾ ਭੱਜ ਇੱਥੋਂ। ਪਰ ਇਹ ਬਾਈ ਏਜੰਸੀ ਵਾਲੇ ਨਹੀਂ ਯਾਰ, ਇਹਨਾਂ ਨੂੰ ਜ਼ਰੂਰੀ ਕੁੱਟਣਾ, ਪਰ ਮੁੱਕਾ ਬੜਾ ਘੈਂਟ ਵੱਜਿਆ ਸੀ ਨਾ ਬਾਈ ਇਹਦੇ। ਤੇ ਲਓ ਵੀ ਮੁੰਡਿਓ ਆਪਣਾ ਡਰਾਈਵਰ ਜੱਟ ਦਾ ਕੰਮ ਹੋ ਚੁੱਕਾ, ਤੇ ਹੁਣ ਹਜੇ ਅੱਧਾ ਕੰਮ ਹੋਇਆ ਬਾਈ, ਹਜੇ ਅੱਧਾ ਕੰਮ ਹੋਇਆ। ਬਾਕੀ ਸਰਪੰਚ ਤੋਂ ਡਰਦੇ ਡਰਦੇ ਆਪਾਂ, ਕਿਉਂਕਿ ਸਰਪੰਚ ਨੇ ਪੈਸੇ ਜ਼ਿਆਦਾ ਮੰਗ ਲੈਣੇ ਸੀ, ਕਿਉਂਕਿ ਨੁਕਸਾਨ ਵੀ ਜ਼ਿਆਦਾ ਹੀ ਹੋਇਆ ਸੀ ਨਾ ਬਾਈ। ਸੋ ਹੁਣ ਆਪਾਂ ਬਸ ਆਪਣੇ ਇਹ ਦੁਆ ਕਰੋ ਕਿ ਆਪਣਾ 9-11 ਇੱਥੇ ਫਾਸ ਫੂਸ ਨਾ ਜਾਵੇ ਮਾਮਾ ਹੀਰ ਦਾ, ਨਹੀਂ ਤਾਂ ਯੱਕਾ ਬੁੱਲੀ ਕੰਮ ਹੋ ਜਾਣਾ ਬਾਈ। ਐ ਚੋਬਰੋ ਚੱਲ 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 ਚੱਲ, ਕੋਈ ਸਟੀਅਰਿੰਗ ਬੜਾ ਭਾਰਾ ਹੋਇਆ ਪਿਆ। ਓਏ ਬਾਈ ਬਾਈ, ਇਹ ਕੀ ਆਟਮ ਸੀ, ਸਟੀਅਰਿੰਗ ਬੜਾ ਭਾਰਾ ਹੋਇਆ ਪਿਆ ਬਾਈ ਇਹਦਾ, 9-11 ਦਾ ਮੈਨੂੰ ਲੱਗਦਾ ਪਾਵਰ ਸਟੀਅਰਿੰਗ ਨਹੀਂ ਰਿਹਾ। ਅਰੇ ਮਾਸ਼ਾ ਅੱਲਾ ਬਾਈ, ਬਸ ਬਸ ਹੌਲੀ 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 ਬਾਈ। ਕੀ ਲੱਗਦਾ ਮੁੰਡਿਓ ਤੁਹਾਨੂੰ ਇੱਥੋਂ ਦੀ ਚੜ੍ਹ ਜੂਗੀ, ਓਏ ਟਰਾਲੀ ਟਰੈਕਟਰ ਆਪਣਾ ਇੱਥੋਂ ਦੀ ਚੜ੍ਹ ਜੂਗਾ, ਕੀ ਲੱਗਦਾ ਬਾਈ। ਹੋਰ ਨਾ ਪਾਣੀ ਵਿੱਚ ਹੀ ਯਾਰ, ਦੇਖਿਆ ਬਾਈ ਇੱਧਰ ਇੱਧਰ ਨੂੰ ਨਹੀਂ ਮੁੜਦਾ, ਇੱਧਰ ਨੂੰ ਟਾਇਰ ਘੱਟ ਮੁੜਦੇ ਇਹਦੇ, ਅਤੇ ਲੈ ਕੇ ਰੱਬ ਦਾ ਨਾਂ ਬਾਈ। ਕਹਿੰਦੇ ਝੋਟਾ ਗਾ ਝੋਟਾ ਬਾਈ ਝੋਟਾ। ਚੱਲ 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 ਬਾਈ ਬਾਈ ਬਾਈ, ਲੈ ਗਏ ਲੈ ਗਏ ਲੈ ਗਏ ਲੈ ਗਏ, ਚੱਲ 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 ਟਰਾਲੀ ਚ ਗੱਡੀ ਲੱਦੀ ਆ ਤੇ ਗੱਡੀ ਬਾਈ ਜਾਂਦੀ ਬੁੱਕ ਦੀ ਆਪਣੀ, ਮਤਲਬ ਟਰੈਕਟਰ ਟਰਾਲੀ ਜਾਂਦਾ ਬੁੱਕ ਦਾ ਆਪਣਾ ਤੋਰਲਾ ਮਿੰਨੀ ਵਾਲੀ ਏ ਸਿਟੀ ਵਿੱਚ। ਯਾਰ ਮੁੰਡਿਓ ਮੈਨੂੰ ਲੱਗਦਾ ਨਾ ਆਪਣੇ ਟਰੈਕਟਰ ਦਾ ਇਹਦਾ ਸਟੀਅਰਿੰਗ ਦੂਜਾ ਗਾ, ਏ ਜੇ ਹਿਸਾਬ ਨਾਲ ਮੈਨੂੰ ਜ਼ੋਰ ਜਿਹਾ ਲਾਉਣਾ ਪੈਂਦਾ ਨਾ ਸਟੀਅਰਿੰਗ 'ਤੇ ਵੀ, ਮੈਨੂੰ ਲੱਗਦਾ ਸਟੀਅਰਿੰਗ ਦੂਜਾ, ਪਾਵਰ ਸਟੀਅਰਿੰਗ ਨਹੀਂ ਗਾ ਇਹਦਾ ਬਾਈ, ਆਹ 9-11 ਦਾ ਦੇਸੀ ਸਟੀਅਰਿੰਗ ਆ ਪੂਰਾ। ਪਰ ਚਲੋ ਕੋਈ ਚੱਕਰ ਨਹੀਂ, ਸਟੀਅਰਿੰਗ ਸਟੂਰਿੰਗ ਹੁਣ ਛੱਡਦੇ ਹਾਂ ਆਪਾਂ ਬਾਈ, ਅਤੇ ਆਪਾਂ ਦੇਖਣੇ ਹਾਂ ਕਿ ਬੈਨੀ ਜੱਟ ਨੇ ਆਪਣਾ ਟਰੈਕਟਰ ਠੀਕ ਕਰਤਾ ਹੋਊਗਾ ਕਿ ਨਹੀਂ। ਪਰ ਜੇ ਨਾ ਕੀਤਾ ਹੋਇਆ ਫਿਰ ਵੀ ਕੋਈ ਚੱਕਰ ਨਹੀਂ, ਪਰ ਕਰਨਾ ਚਾਹੀਦਾ ਬਾਈ, ਕਰਨਾ ਚਾਹੀਦਾ ਮੁੰਡੇ, ਕਿਉਂਕਿ ਫੇਰ ਹੀ ਆਪਾਂ ਨੂੰ ਇੱਥੇ ਆਉਣ ਦਾ ਫਾਇਦਾ ਹੋਇਆ। ਹੁਣ ਨਹੀਂ ਫਾਇਦਾ ਤਾਂ ਵੀ ਹੋ ਗਿਆ ਬਾਈ ਆਪਾਂ ਨੇ, ਚਲੋ ਆ ਸਰਪੰਚ ਦੀ ਗੱਡੀ ਠੀਕ ਹੋ ਜੂਗੀ। ਮੱਦੀ ਮਕੈਨਿਕ ਤੋਂ ਤਾਂ ਕਰਵਾਉਂਦੇ ਨਾ ਬਾਈ, ਉਹ ਆਪਾਂ ਨੂੰ ਜਾਣਦਾ, ਇੰਨੇ ਪੈਸੇ ਨਹੀਂ ਲੈਂਦਾ ਆਪਣਾ, ਸੋ ਤਾਂ ਕਰਕੇ ਸਸਤੇ 'ਚ ਹੀ ਸਾਰ ਦਿੰਦਾ ਬੰਦਾ ਆਪਣਾ, ਕਿਉਂਕਿ ਇਹ ਤੋਂ ਬਾਈ ਆਪਾਂ ਸਾਰਾ ਕੁਛ ਆਪਾਂ ਕਰਵਾਉਂਦੇ ਰਹਿੰਦੇ ਹਾਂ ਨਾ, ਸੋ ਤਾਂ ਕਰਕੇ ਬਾਈ ਬਹੁਤ ਘੈਂਟ ਬੰਦਾ ਹੈਗਾ। ਮੱਦੀ ਮਕੈਨਿਕ 'ਤੇ ਜਾ ਉੜਿਆ ਕਰੋ ਅਤੇ ਆਪਣਾ ਨਾਂ ਲੈ ਦਿਆ ਕਰੋ,
कि ब्राड ने भेजा भाई पैसे बहुत घट लगते हैं। सो ता करके चुप रहो, इधर देखो एक तुम चीज करके दिखावा, मारदा ना छाला ट्रैक्टर एदा ही है भाई, यक्का बुली काम है ट्रैक्टर का। तो लो भी दो मिनटा की दूरी उत्ते आप पहुँचने वाले हाँ अपने मद्दी मकैनिक को। पर भाई आ दस्यो मैनू ये गड्डी आप कलर कराइए, ओके गड्डी के कलर करवाना भाई ये तुसी जरूर दस्यो। तो बाकी जितों ये गड्डी भाई ली सी मैनू लगता इन्होंने आ रही एजेंसी पर पैसे बहुत मांगते सी मुंडे। आ देखो खाली हुई खड़ी है सारिया गड्डिया इन्हों विक गई पर पैसे बहुत मांगते सी $10,000 है। शाबाश, रुक जाओ रुक जाओ रुक जाओ कढ़िए आनू भाई साडा मद्दी मकैनिक ही ठीक है भराव। आ गए भाई आप अपने मद्दी मकैनिक को। मद्दी मकैनिक वेयर आर यू ब्रदर, लो भी चोबरो पहुँच चुके हैं। तो ट्राली इतने बैक करके लाइए ट्रैक्टर ट्राली नू, क्योंकि गड्डी भाई ये आप सीधी गैरज च नहीं गैरज के मूहरे ही लावे क्योंकि की टाइम हो गया। अरे 12 बज गए, रोटी खान ना गया हो क्योंकि उन्हें कहा सी भाई तेरा ट्रैक्टर लैके भज गया होना है, मेरा ट्रैक्टर ही लैके भज गया होना भाई, वो तो बार के मूहरे ही ला देनी है भाई, आप टेंशन नहीं लेनी, ट्राली इत ही ला देनी आप। ओके लो आप ही लाई जाऊगा मामा हीर का हूँ, लो भी मुड़े अपना 911 का तो नहीं कोई काम करवा आप 911 का सिरा है ना, पर मैं मद्दी मकैनिक फोन ला ला भाई की कहता क्योंकि उन्हें कहा कि अपना तेरा ट्रैक्टर रेडी किया पाया पर है कितने भाई सानू दिखा तो है नहीं। चुप रहो पर अपना झोटा देखो घेंट है ना पूरा, जो वधिया लगे लाइक जरूर करो भाई, सिरा गलबात है घरे वाल ने की पी तो ट्रैक्टर ट्राली इतने लाने मैं ना मद्दी मकैनिक फोन ला ला भाई रुको। चलो भी मद्दी मकैनिक ना गल हो गई, मद्दी मकैनिक फिरदा भाई जानसी जे जेड़ी जानसी मैं तुहानू दिखा गया है ना गड्डी दी, मद्दी मकैनिक कहिंदा उत्थे खड़ा मैं उत्थे आ जा, हुण किद्दां चलीए भाई ट्रैक्टर लैके चलीए आपां। चलो ट्राली अपनी इत्थे खड़ी है पर यार फिर नहीं ट्रैक्टर नूं इत्थे ला दिंदे आपां क्योंकि लोड़ पैनी है ना ट्राली पिछे करन नूं भाई जे उहनूं करनी पई ना। सो आपां ना आह कीदी गड्डी है, आह कीदी गड्डी है भाई किसी ने देखिया तां नहीं, नहीं देखे वेरी गुड। चल भाई ड्राइवर ओह अलार्म बजन लग गया, तो देखते हैं उन्होंने भाई की किया जेदा अपना स्वराज नहीं हो गया सी काम की कहते होंगे वो टायर खराब हो गए थे बैरिंग ढिले हो गए थे, उन्होंने मैं कहा कलर भी चेंज कर दें भाई ज़्यादा नहीं क्योंकि ट्रैक्टर तो वैसे वह गाडर से वो मामा हीर तो इतने फिरता भाई मैं देखना पैना हूँ कितने भाई देखता नहीं यार इन्हों वैसे देखता सानू नहीं मैं गड्डी देखो कितने लाई सॉरी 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 वीरे सॉरी सानू काली है भज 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 नहीं तो तेरे पैणी है। गड्डी देखो भाई कितने लाती नूब ड्राइवर यार पिछे खड़ा होना चाहिए इतने तो नहीं हो आ खुला शीशा वो बल्ले देखते हैं भाई अपना ट्रैक्टर लैके इतने आया होना पक्का मामा हीर का। चलो भी मुंडे सद्या अपने अपने मद्दी मकैनिक ने इतने ही है पर इतने भी हजे मैनू कोई देखता नहीं पाया क्योंकि आह जी जंस है ना भाई मैंने लगता इतों ही टायर टूर आ देखो किन्ने सोहने सोहने टायर पे ना इतों ही लेंदा हूँ भाई ओ ट्रैक्टर तो अपना खड़ा बई मद्दी मकैनिक वह की करी जाता बल्ले चोबर अपने झूठे नीला रंग कराता भाई छतरी किधर उड़ा दी दी अरे भाई छतरी चकती मामे हीरदे ने मुंडे ते मूहरे वो जी लगी सी चैन जी वह भी चकती घाटा पाता बई पर नीला रंग करता है पर चला के भी देखा गया कि पी जाना पार्टी करी जाता भाई बीयर चाढ़ी पे जाता बीयर जूसता नहीं चेक करिए नहीं नहीं बीयर ही खिंची जाता भाई नहीं रिसा चुभर अपना स्वराज 855 नीले रंग का कराता भाई इतने भी अपना आ चेक करो ब्राड टीवी लोगो सिरा गल बात बई तो कि लग्या चुभरो नीले कलर का झोटा अपना गेड़ी क्यों ना लाइए बई आज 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 गेड़ी ला के आने चेक करते हैं कि हिसाब किताब है यदा देखते हैं चला के मैनू मेन गल टायर की प्रॉब्लम सी भाई क्योंकि टायर ये तुरते नहीं सी चंगी तरह सो हुण देखते हैं चल बत्ती आने असी गेड़ी मार के भाई माड़ा चेक कर लिए भाई ओहो हो भाई आ ट्रैक्टर तुरदा इदा लगता जिदा चेक करे हो पूरी सड़क मननी है भाई पूरी सड़क भाई नहीं रीसा है झोटे मनते हैं भाई
ਹੈਗੀ ਆ ਨਾ ਗੱਲਬਾਤ ਪੂਰੀ, ਗੱਲਬਾਤ ਲੱਗਦੀ ਨਾ ਐਂਡ ਸਿਰਾ ਬਾਬਿਓ ਕਿੱਦਾਂ ਲੱਗਦਾ ਬਾਈ ਤੇ ਇਹ ਦੇਖੀ ਅੱਡਾ ਉੱਡਾ ਚੱਕਦਾ ਕਿ ਨਹੀਂ। ਓਹੋ ਓਏ ਹੋਏ ਓਏ ਹੋਏ ਹੋਏ ਓਏ ਹੋਏ ਹੋਏ ਪਾਉਂਦਾ ਨਾ ਬਾਈ ਬੋਲੀਆਂ ਪਾਉਂਦਾ ਨਾ ਸੜਕਾਂ ਉੱਤੇ ਬੋਲੀਆਂ ਆਪਣਾ ਝੋਟਾ। ਗਾਈਸ ਜੇ ਵਧੀਆ ਲੱਗਿਆ ਮੇਰੇ ਭਰਾ ਲਾਈਕ ਜ਼ਰੂਰ ਕਰ ਦਿਓ, ਅਜੇ ਆਪਣੇ ਕੰਮ ਪਏ ਆ ਮੁੰਡੇ। ਹੁਣ ਮੈਂ ਜਾਣਾ ਪਿਆ ਉੱਥੇ ਮੱਦੀ ਦੀ ਦੁਕਾਨ ਤੇ, ਉਹ ਬਾਈ ਨੇ ਉੱਧਰ ਹੀ ਆ ਜਾਣਾ ਕੋਈ ਨਾ, ਆ ਜੂਗਾ ਜਿੱਦਾਂ ਤੁਰ ਕੇ ਆਉਣਾ ਹੋਇਆ। ਪਰ ਇੱਥੇ ਨਾ ਆਪਾਂ 60,000 ਦੇ ਨਾਲ ਆ ਟਰੈਕਟਰ ਨੂੰ ਲਾ ਕੇ ਇੱਕ ਵਾਰੀ ਨਾ ਚੈੱਕ ਕਰੀਏ, ਕਿਉਂਕਿ ਟਰੈਕਟਰ ਟਰਾਲੀ ਆਪਣੀ ਇੱਥੇ ਹੀ ਖੜੀ ਆ ਬਾਈ। ਤੇ ਤੁਸੀਂ ਦੱਸਿਓ ਚੋਬਰ ਕਿਹੜਾ ਟਰੈਕਟਰ ਜੱਚਦਾ ਤੇ ਕਿਹੜਾ ਨਹੀਂ। ਦੋਵੇਂ ਟਰੈਕਟਰ ਮੈਂ ਕਿਹਾ ਝੋਟੇ ਆ ਬਾਈ, ਝੋਟੇ ਜਿਨ੍ਹਾਂ ਨੂੰ ਕਹਿੰਦੇ ਆ ਨਾ ਝੋਟੇ, ਪੰਜਾਬੀ ਇੰਡਸਟਰੀ ਦੇ ਝੋਟੇ ਟਰੈਕਟਰ ਆਏ ਬਾਈ ਦੋਵੇਂ। ਤੇ ਮੁੰਡੇ ਤੁਸੀਂ ਦੱਸਿਓ ਤੁਹਾਡਾ ਫੇਵਰੇਟ ਇਹਨਾਂ ਦੋਵਾਂ ਚੋਂ ਕਿਹੜਾ। ਸੈੱਟ ਗੱਲਬਾਤ ਨਾ ਪੂਰੀ, ਤੇ ਬਾਕੀ ਅੱਜ ਦਾ ਐਪੀਸੋਡ ਬਾਈ ਇੱਥੇ ਹੀ ਖਤਮ ਕਰਦੇ ਹਾਂ। ਹੁਣ ਮੈਂ ਇਹ ਸੋਚਿਆ ਸੀ ਕਿ ਜੇ ਉਹਨੇ ਆਪਣੀ ਗੱਡੀ ਵੀ ਠੀਕ ਕਰਤੀ ਤਾਂ ਮੈਂ ਆ ਦੋਵੇਂ ਇੱਕ ਟਰੈਕਟਰ ਨੂੰ ਕਿੱਦਾਂ ਲੈ ਕੇ ਜਾਊਂਗਾ, ਕਿਉਂਕਿ ਟਰਾਲੀ 'ਚ ਤਾਂ ਇੱਕ ਜਗ੍ਹਾ ਗੀ, ਮਤਲਬ ਇੱਕ ਹੀ ਗੱਡੀ ਲੱਦ ਸਕਦੇ ਹਾਂ ਬਾਈ। ਸੋ ਇਹ ਮੈਂ ਹੁਣ ਬਣਾਉਂਦਾ ਪਲੈਨਿੰਗ ਬਾਈ ਕੀ ਕਰੀਏ ਕੀ ਨਹੀਂ। ਪਰ ਜੇ ਅੱਜ ਦਾ ਐਪੀਸੋਡ ਬਾਈ ਤੁਹਾਨੂੰ ਵਧੀਆ ਲੱਗਿਆ ਮੇਰੇ ਭਰਾ ਲਾਈਕ ਜ਼ਰੂਰ ਕਰ ਦਿਓ ਆਪਣੇ ਡਰਾਈਵਰ ਜੱਟ ਲਈ। ਅਤੇ ਮਿਲਦੇ ਹਾਂ ਤੁਹਾਨੂੰ ਫਿਰ ਬਾਈ ਅਗਲੇ ਐਪੀਸੋਡ ਵਿੱਚ। ਹੁਣ ਮੈਂ ਆ ਗੱਡੀ ਥੱਲੇ ਲਾਊਂਗਾ ਅਤੇ ਦੇਖਦੇ ਹਾਂ, ਅਤੇ ਇਹਦੀ ਮੋਡੀਫਿਕੇਸ਼ਨ ਥੋੜ੍ਹੀ ਜਿਹੀ ਕਮੈਂਟ ਕਰਕੇ ਦੱਸਿਓ ਕਿੱਦਾਂ ਕਰਨੀ ਕਿੱਦਾਂ ਨਹੀਂ। ਅਤੇ ਮਿਲਦੇ ਹਾਂ ਬਾਈ ਤੁਹਾਨੂੰ ਅਗਲੇ ਐਪੀਸੋਡ ਵਿੱਚ। ਰੱਬ ਰਾਖਾ ਯਾਰੋ।